अपने अफसरां नूं ही कटघरे दे विच खड़ा कर दिता है। तो जे राकेश जी इन्हां आरोपां दे विच सच्चाई है तो फिर तो पुलिस का बहुत शर्मनाक ते घिनौना चेहरा सामने आया। मतलब उन्हें रोंगटे खड़े कर दिए आ भी की अफसर कर रहे हैं किड्डियां वड्डियां तुहानूं पोस्टां दित्तियां जे इहदी ते जान जिहड़ी पंजाब सरकार दा ते पंजाब पुलिस दा अक्ष खराब हो गया जनता दे विच। जी कल्ले यही आरोप नहीं है कि उस दे नाल छेड़छाड़ की गई, आरोप यह भी है कि जदों उसने इहदे खिलाफ़ आवाज़ चुकन की कोशिश की तो पुरश प्रधान समाज जिहड़ा किन्ने अफसर उहदे खिलाफ़ हो जांदे ने, खिलाफ़ हो गए उहदी आवाज़ नहीं किसी ने सुनी, मामले सामने आते हैं। इन्हां दी टाइम बाउंड इन्वेस्टिगेशन क्यों नहीं होंदी? असी नहीं कहते भी सच बोल रही है अरशप्रीत कौर के झूठ बोल रही है, पर इहदी सरकार ने जांच करानी है सिट भावे, पर जे उहने नहीं नहीं एक चीज जिहड़ी उहदी फेवर च जांदी है जिहड़ी उहने DDR लिख दित्ती है उत्थों साबित हुंदा है। ताइयों तां कहिंदी वी सर्कमस्टैंशियल एविडेंस वेखो कि जां मेरी इह सच्चाई हैगी स्टेटमेंट च कि नहीं हैगी। बिल्कुल ठीक है, जे DSP ने वाकई शर्मनाक हरकत कीती ते पुलिस दी इक होर घिनौनी ते शर्मनाक तस्वीर सामने आई है कि साडी पुलिस करके रही है जिन्हों मर्जी फसा दो जिन्हों मर्जी कर दो। जे एक पुलिस इंस्पैक्टर पुलिस के होंदया नहीं उहदी इज्जत सेफ, उन्हों इंसाफ नहीं मिलता, उन्हों गलत काम करन नूं कहा जाता, फिर इहजे अधिकारी क्यों जिला पद्धतियां पोस्टां ते लाए आ, फिर पंजाब किदां रंगला पंजाब बनूगा, किदां बदलाव आऊगा। सत श्री अकाल, नमस्कार, मैं दीपक भंडारी, तुसीं देख रहे हो D4 न्यूज़। एक दिन पहला मामला दर्ज होंदा है पुलिस इंस्पैक्टर अरशप्रीत कौर दे उत्ते, उहदे ते आरोप सन कि उसने 5 लाख रुपए की रिश्वत ली ते 3 किलो जिन्हों को अफीम फड़ी जाती है उन्होंने आरोपियों को छड़ दिता। इस मामले के नवा मोड़ आया, उसने हुण इसे SHO अरशप्रीत कौर ने अपने सोशल मीडिया पेज के उत्ते फेसबुक पेज के उत्ते एक पोस्ट पाई है, पुलिस डिपार्टमेंट के इस पोस्ट ने तहलका मचा के रख दिता। उन्हें आरोप लाए ने कि मेरे नाल जिस्मानी छेड़छाड़ करन दी कोशिश की गई, किस तरह एक DSP वालों उसनू फड़िया गया ते किस तरह उन्हें अपनी जान बचाई, नाल दी नाल उन्हें एक DDR की कापी भी पोस्ट की है। ये DDR लिखी जाती है 21/8/2024 जिदे च लिखा कि कतल होंदा है, मामला दर्ज हो जाता है, इत्थों तक कि अदालत दे विच चलान भी पेश हो जाता है। तो मोगा के SSP ते SSP का नाम जे अंकुर गुप्ता ते SP बालकिशन सिंगला, उन्हां वल्लों उसनू जबानी आदेश दिते जांदे ने कि 4 आरोपियों खाना नंबर 2 दे विच रख दे, पर कहिंदी क्योंकि मामला अदालत दे विच सी इस करके मैं एक काम नहीं कीता ते हुण उसनू फसाण की कोशिश की गई है। ये सारे आरोप उसने पुलिस अफसरां दे उत्ते लाए ने ते नाल दी नाल पंजाब सरकार, पंजाब हरियाणा हाई कोर्ट, पंजाब महिला आयोग ते इंडियन महिला आयोग नूं भी चिट्ठी लिख के इहदे उत्ते कार्रवाई करन दे जिहड़ी ए अपील कीती है ते अपने आप नूं हर काम दे विच बेगुनाह दस्सिया है। तुहानूं एक एक करके दसदे हां कि सोशल मीडिया दे उत्ते उहने किस तरह एक पोस्ट लिखी है। मेरे नाल मेरे साथी राकेश शर्मा। शर्मा जी नमस्कार। नमस्कार भंडारी साहब। शर्मा जी, कल असीं प्रोग्राम कीता सी ते दस्सिया सी भी किस तरह एक SHO उसने पहले एक आरोपी नूं फड़िया, 2 किलो अफीम उहदे कोल बरामद हुंदी है, फिर उहदे कोल पुछगिछ हुंदी है, उहदा भरा ते उहदा पुत भी अफीम दा कारोबार करदे ने ते 3 किलो अफीम उहनां कोल बरामद हुंदी है। ते इस SHO दे उत्ते आरोप ने अरशप्रीत कौर दे उत्ते कि इसने उहनां दोनां आरोपियां नूं छड़ दिता उहदे बदले ते 5 लाख रुपया रिश्वत लई। ते अज जिहड़ी उहने पोस्ट पाई DDR दी कापी, मैं वीडियो एडिटर नूं बेनती करांगा कि उह दिखा देण नाल दी नाल स्क्रीन दे उत्ते, जिहदे विच उन्होंने बहुत सारे संगीन आरोप बड़ी डिटेल च DDR लिखी है ते अपने अफसरां नूं ही कटघरे दे विच खड़ा कर दिता है। ते जे राकेश जी इन्हां आरोपां दे विच सच्चाई है ते फिर ते पुलिस दा बहुत शर्मनाक ते घिनौना चेहरा सामने आया। वेखो जी, महिला इंस्पैक्टर के वाकई जो आरोपों सच्चाई आ जी तो रोंगटे खड़े खड़े करने वाली ये घटना जी, इहदा मतलब भी महिला ही तो कहने भी सेफ नहीं है, कोई भी इंसाफ सेफ नहीं, पुलिस च नौकरी करके भी जिहड़ी महिला नहीं सेफ वो सेफ कित्थे होगी? उत्थे भी इहदा मतलब कई वैशी बैठे आ, कई दरिंदे बैठे आ, जिन्हां दी जिद्दां एक SHO दा मसला आया लुधियाने च जी कांस्टेबल नाल रेप करदा सी, ये तो सेम उस तरह का मसला आ गया सामने। मतलब उन्हें रोंगटे खड़े कर दिए आ भी की अफसर कर रहे हैं किड्डियां वड्डियां तुहानूं पोस्टां दित्तियां जे इहदी ते जान जिहड़ी पंजाब सरकार दा ते पंजाब पुलिस दा अक्ष खराब हो गया जनता दे विच। जी कल्ले यही आरोप नहीं है कि उस दे नाल छेड़छाड़ की गई, आरोप यह भी है कि जदों उसने इहदे खिलाफ़ आवाज़ चुकन की कोशिश की ते पुरश प्रधान समाज जिहड़ा
ਕਿੰਨੇ ਅਫਸਰ ਉਹਦੇ ਖਿਲਾਫ ਹੋ ਜਾਂਦੇ ਨੇ, ਖਿਲਾਫ ਹੋ ਗਏ, ਉਹਦੀ ਆਵਾਜ਼ ਨਹੀਂ ਕਿਸੇ ਨੇ ਸੁਣੀ ਜੀ। ਵੇਖੋ ਉਹਨਾਂ ਲਿਖਿਆ ਵਾ ਬੜੀ ਭਾਵਕ ਹੈ ਉਹਨਾਂ ਚੀਜ਼ ਲਿਖੀ ਆਉਂਦੀ ਵੀ ਅਸਲੀਅਤ ਬਿਲਕੁਲ ਅਲੱਗ ਆ, ਜਿਹੜੀ ਲੋਕਾਂ ਨੂੰ ਵਿਖਾਈ ਜਾਂਦੀ ਉਹ ਅਸਲੀਅਤ ਨਹੀਂ ਹੈਗੀ ਜੀ। ਮੈਨੂੰ ਤੇ ਪਲਾਟ ਕਰਕੇ ਝੂਠੇ ਤੇ ਮਨ ਘੜਤ ਕੇਸ ਵਿੱਚ ਵਸਾਇਆ ਗਿਆ ਜੀ। ਆਉਂਦੀ ਮੈਂ ਰਹਾਂ ਕਿ ਮੇਰੇ ਨਾਲ ਮੈਨੂੰ ਸੈਕਸ਼ਲੀ ਇੱਕ DSP ਵੱਲੋਂ DSP ਰਮਨਦੀਪ ਵੱਲੋਂ ਸੈਕਸ਼ਲੀ ਹਰਾਸ ਕਰਨ ਦੀ ਵਰਕਿੰਗ ਪਲੇਸ 'ਤੇ ਕੋਸ਼ਿਸ਼ ਕੀਤੀ ਗਈ ਜੀ, ਅਤੇ ਆਪਣੇ DSP ਨੂੰ ਬਚਾਉਣ ਵਾਸਤੇ ਅਤੇ SPD ਬਾਲਕਿਸ਼ਨ ਸਿੰਗਲਾ ਅਤੇ DSP ਰਮਨਦੀਪ ਦੀ ਮਨ ਘੜੰਤ ਕਹਾਣੀ ਕੱਟ ਕੇ ਪਲਾਟਿੰਗ ਕਰਕੇ ਅਤੇ ਮੈਨੂੰ ਝੂਠੀ FIR ਵਿੱਚ ਫਸਾ ਤਾ। ਵੇਖੋ ਵਿਰੋਪ ਉਹਦੇ ਬੜੇ ਗੰਭੀਰ ਆ। ਇਸ ਸੰਬੰਧ 'ਚ ਆਉਂਦੀ ਵੀ ਮੈਂ ਚੁੱਪ ਰਹੀ ਆਪਣੇ ਦੋ ਘਰਾਂ ਦੀ ਇੱਜ਼ਤ ਬਚਾਉਣ ਵਾਸਤੇ, ਕਿਉਂਕਿ ਮੈਂ ਸ਼ਾਦੀਸ਼ੁਦਾ ਔਰਤ ਹੈਗੀ ਹਾਂ, ਦੋ ਘਰਾਂ ਦੀ ਮੇਰੀ ਰਿਸਪੈਕਟ ਹੀ। ਇੱਕ ਮੈਂ ਪੁਲਿਸ ਪਰਿਵਾਰ ਦਾ ਪਿਛਲੇ 10 ਸਾਲ ਤੋਂ ਹਿੱਸਾ ਵੀ, ਪੁਲਿਸ ਦਾ ਵੀ ਅਕਸ਼ਰ ਲੋਕਾਂ 'ਚ ਖਰਾਬ ਰਹੂਗਾ, ਪਰ ਇਹਨਾਂ ਮੇਰੀ ਅੰਦਰ ਕਮਜ਼ੋਰੀ ਲਈ ਮੈਨੂੰ ਕੀ ਪਤਾ ਸੀ ਵੀ ਆਉਂਦੀ ਅਫਸਰ। ਵੇਖੋ ਉਹਨਾਂ ਨੇ ਫਿਰ ਦੱਸਿਆ ਵੀ ਅਫਸਰ ਜਿਹੜੇ ਆ ਗਲਤ ਕੰਮ ਕਰਵਾਉਂਦੇ ਆ, ਕਤਲ ਦੇ 4 ਅਕਿਊਜ਼ ਨੂੰ ਕਹਿੰਦੇ ਵੀ ਛੱਡ ਦੇ, ਕੱਢ ਦੇ, ਜਿਹੜੇ 22 ਨੇਮ ਅਕਿਊਜ਼ ਹੈਗੇ ਆ। ਦੇਖੋ ਅਤੇ ਆਉਂਦੀ ਵੀ ਜਦੋਂ ਮੈਂ ਨਹੀਂ ਮੰਨੀ ਅਤੇ ਇਹਨਾਂ ਸਭ ਨੇ ਖਿੱਲ ਰੱਖੀ SPD ਨੇ। ਮੈਂ ਤਰਕੇ ਜੀ ਆਪ ਹੈਰਾਨ ਹਾਂ, ਤੁਸੀਂ ਦੇਖੋ ਵੀ ਇਹਦਾ ਮਤਲਬ ਜਿਹਨੂੰ ਮਰਜ਼ੀ ਫਸਾ ਦਿਓ, ਜਿਹਦਾ ਮਰਜ਼ੀ ਨਾ ਕੱਢ ਦਿਓ, ਮਤਲਬ ਮਾਨਯੋਗ ਹਾਈ ਕੋਰਟ ਵੀ ਕਹਿ ਚੁੱਕੇ ਨੇ, ਪਰ ਇਹਨਾਂ ਨੂੰ ਕੋਈ ਫਰਕ ਨਹੀਂ। ਅੰਗਰੇਜ਼ਾਂ ਦਾ ਜ਼ਮਾਨਾ ਅੰਗਰੇਜ਼ੀ ਯਾਦ ਆਉਂਦਾ, ਪਰ ਇਹ ਇੱਕ ਦਰਸ਼ਕਾਂ ਨੂੰ ਅਸੀਂ ਗੱਲ ਦੱਸ ਦੇਈਏ, ਜਿਹੜੀ ਵੀ ਉਹਨੇ ਪੋਸਟ ਪਾਈ ਹੈ ਉਹਦੇ 'ਚ ਕਿੰਨੀ ਸੱਚਾਈ ਹੈ ਇਹ ਇਹਦੀ ਅਸੀਂ ਸਰਕਾਰ ਨੇ ਦੇਖਣਾ ਸੀ। ਉਹਦੀ ਪੋਸਟ ਦੀ ਗੱਲ ਕਰਨ ਲਈ ਇਹ ਆਪਣੀ ਸਟੋਰੀ ਨਹੀਂ ਸੁਣਾ ਰਹੇ ਜੋ ਉਹਨੇ ਪੋਸਟ 'ਚ ਲਿਖਿਆ ਜੀ। ਉਹ ਆਉਂਦੀ ਮੈਂ ਕਦੇ ਸੋਚਿਆ ਹੀ ਨਹੀਂ ਕਿ ਅਫਸਰ ਇਸ ਹੱਦ ਤੱਕ ਡਿੱਗ ਜਾਣਗੇ ਜੀ। ਮੈਨੂੰ ਗਲਤ ਕੰਮ ਕਹਿਣ 'ਤੇ ਵੀ ਕਹਿੰਦੇ ਆ ਤਾਂ ਮੈਂ ਉਹਦੀ DDR ਲਿਖ ਦੇਣੀ ਆ, ਮੈਂ ਇਨਕਾਰ ਕਰ ਦੇਣੀ ਉਹ ਗੱਲ ਕਰਨ ਦੇ ਵੀ ਮੈਨੂੰ ਤਾਂ ਇੱਕ DSP ਨਾ ਜਿਹੜਾ ਮੈਨੂੰ ਸੈਕਸ਼ੁਅਲੀ ਹਰਾਸ ਕਰਨਾ ਚਾਹੁੰਦੀ ਹੈ, ਮੈਂ ਉਹਨੂੰ ਕਰਨ ਨਹੀਂ ਦਿੰਦੀ, ਇਨਕਾਰ ਕਰ ਦਿੰਦੀ ਹਾਂ, ਅਤੇ ਮੈਨੂੰ ਇਹਨਾਂ ਹਾਲਾਤਾਂ 'ਚ ਲੈਣਗੇ। ਆਉਂਦੀ ਮੈਂ ਤਾਂ ਸੋਚਿਆ ਵੀ ਨਹੀਂ ਕਦੀ ਜੀ। ਆਉਂਦੀ 2 ਮਾਮਲੇ ਮੈਂ ਜਨਤਾ ਦੀ ਅਦਾਲਤ 'ਚ ਅਤੇ ਵਰਿਸ਼ਠ ਅਧਿਕਾਰੀਆਂ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਜੀ। ਆਉਂਦੀ ਵੀ ਮੈਨੂੰ ਉਮੀਦ ਆ ਵੀ SSP ਮੋਗਾ ਅਤੇ ਪੰਜਾਬ ਸਰਕਾਰ ਇਸ ਸਭ ਨੂੰ ਸੀਰੀਅਸਲੀ ਵਿਚਾਰ ਕਰਨਗੇ, ਅਤੇ ਉਹਨੇ ਵੱਲ ਹਾਈਕੋਰਟ ਵੂਮਨ ਕਮਿਸ਼ਨ ਪੰਜਾਬ ਅਤੇ ਵੂਮਨ ਕਮਿਸ਼ਨ ਇੰਡੀਆ ਨੂੰ ਅਪੀਲ ਕਰਦੀ ਹਾਂ ਜੀ। ਆਉਂਦੀ ਇਸ ਮੈਟਰ ਨੂੰ ਸੂਓ ਮੋਟਰ ਕੋਗਨੀਜੈਂਸ ਲੈਂਦੇ ਹੋਏ ਮੇਰੀ ਸਟੇਟਮੈਂਟ ਨੂੰ ਹੀ ਵਿਚਾਰ ਕੀਤਾ ਜਾਵੇ, ਇਹਨੂੰ ਮੇਰੀ ਸਟੇਟਮੈਂਟ ਸਮਝਿਆ, ਇਹਨੂੰ ਮੇਰਾ ਬਿਆਨ ਸਮਝਿਆ ਜਾਵੇ। ਉਹ ਲਿਖਦੀ ਵੀ ਅਗਸਤ 2024 ਦੇ ਵਿੱਚ ਜੀ ਆਉਂਦੇ ਵੀ ਮੈਂ SHO ਮਹਿਣਾ ਜ਼ਿਲ੍ਹਾ ਮੋਗਾ ਵਿੱਚ ਪੋਸਟਡ ਸੀ, FIR 71/223 ਦੇ ਵਿੱਚ IO ਸੀ ਜੀ। ਇੱਕ ਕਾਂਗਰਸ ਪਾਰਟੀ ਦੇ ਲੀਡਰ ਦਾ ਆਉਂਦੀ ਪਿੰਡ ਡਾਲਾ ਵਿੱਚ ਕਤਲ ਹੋਇਆ ਸੀ ਜੀ, ਜਿਹੜਾ ਕਿ ਬਾਲੀ ਮਰਡਰ ਕੇਸ ਦੇ ਨਾਲ ਮਸ਼ਹੂਰ ਹੋਇਆ ਸੀ ਜੀ। ਇਸ ਵਿੱਚ ਆਉਂਦੀ 4 ਮੁਲਜ਼ਮ 22 ਨੇਮ, ਉਹ ਜਿਹੜਾ ਬੰਦਾ ਮਰਿਆ ਸੀ ਉਹਦੇ ਵਿੱਚ ਉਹਦੀ ਜਨਾਨੀ ਦੇ ਬਿਆਨਾਂ 'ਤੇ ਅਕਿਊਜ਼ਡ ਬਣਾਈ ਗਈ, ਅਤੇ 9 ਹੋਰ ਬਾਅਦ ਵਿੱਚ ਅਤੇ ਅੰਡਰ ਸੈਕਸ਼ਨ 302 ਨਾਮਜ਼ਦ ਕੀਤੇ ਗਏ ਜੀ। ਆਉਂਦੀ SSP ਮੋਗਾ ਅਤੇ SPD ਬਾਲਕਿਸ਼ਨ ਸਿੰਗਲਾ, ਉਹਨਾਂ ਦੇ ਰੋਬ ਆ ਮੈਡਮ ਅਰਸ਼ਪ੍ਰੀਤ ਕੌਰ ਦੇ ਗਰੇਵਾਲ ਦੇ। ਮੈਂ SSP ਉਸ ਵੇਲੇ ਸਨ ਸ਼੍ਰੀ ਅੰਕੁਰ ਗੁਪਤਾ ਜੀ ਅਤੇ SPD ਬਾਲਕਿਸ਼ਨ ਜਿਹੜੇ ਸਿੰਗਲਾ। ਮੈਂ ਇਹਨੂੰ ਲੈ ਕੇ SSP ਬਾਲ ਸਿੰਗਲਾ ਰਕੇਸ਼ ਜੀ ਜਿਹੜੇ SPD ਨੇ ਉਹਨਾਂ ਨਾਲ ਗੱਲ ਕੀਤੀ ਹੈ, ਹਾਲਾਂਕਿ ਉਹਨਾਂ ਨੇ ਕਿਹਾ ਵੀ ਮਾਮਲਾ ਜਿਹੜਾ ਇਸ ਵੇਲੇ ਇਹਦੇ ਅੰਡਰ ਇਨਵੈਸਟੀਗੇਸ਼ਨ ਹੈ, ਮੈਂ ਇਹਦੇ 'ਤੇ ਕੋਈ ਜਿਹੜੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਕਹਿੰਦੇ ਇਹ ਸਾਰੀ ਜਿਹੜੀ ਸੱਚਾਈ ਹੈ ਛੇਤੀ ਹੀ ਜਨਤਾ ਦੇ ਸਾਹਮਣੇ ਆ ਜਾਏਗੀ। ਆ ਜਾਏਗੀ ਸੱਚਾਈ, ਆਉਣੀ ਵੀ ਚਾਹੀਦੀ ਆ। ਵੇਖੋ ਜੀ ਆਊਗੀ ਤਦ ਵੀ ਇਹ ਜਿਨ੍ਹਾਂ ਦੇ ਰੋਬ ਲੱਗੇ ਸਾਰੇ ਨੁਕਰੇਲਾ 'ਤੇ ਜਾਣ, ਲਾਈਜਨਰ ਕਰਦੇ ਗਾਣ, ਅਤੇ ਕਿਸੇ ਰਿਟਾਇਰ ਓਨੈਸਟ ਬੰਦੇ ਨੂੰ ਜਾਂ ਹਾਈਕੋਰਟ ਦੇ ਜੱਜ ਕੋ ਜਾਂ ਇਹਦੀ ਵੀ ਵਰਿੰਦਰ ਮਹਾਜ ਦੇ ਕਿਸੇ CBI ਦੀ ਇਨਕੁਆਇਰੀ ਦੇ ਦਿੱਤੀ ਜਾਵੇ, ਕਿਉਂ ਰੋਬ ਬੜੇ ਗੰਭੀਰ ਆ। ਰਕੇਸ਼ ਜੀ ਤੁਸੀਂ ਦੇਖੋ, ਫਿਰ ਅਸੀਂ ਪਹਿਲੇ ਗੱਲ ਪੁਲਿਸ ਦਾ ਅਕਸ਼ ਜਨਤਾ ਦੇ ਵਿੱਚ ਬੜਾ ਖਰਾਬ ਹੋਇਆ, ਲੇਡੀਜ਼ ਕਿੱਦਾਂ ਇਹਨਾਂ ਅਫਸਰਾਂ ਕੋਲ ਇਨਸਾਫ ਲੈਣ ਜਾਣਗੀਆਂ। ਰਕੇਸ਼ ਜੀ ਗੱਲ ਫਿਰ ਹੋ ਗਈ, ਜੇ ਅਸੀਂ ਪਹਿਲੇ ਗੱਲ ਕੀਤੀ ਜੇ ਵਾਕਈ ਇਹਨਾਂ ਆਰੋਪਾਂ ਦੇ ਵਿੱਚ ਸੱਚਾਈ ਆ ਤੇ ਬਹੁਤ ਗੰਭੀਰ ਮੁੱਦਾ ਪੰਜਾਬ ਦੀ, ਦੇਖੋ ਪੁਲਿਸ ਨਾਲ ਜੁੜਿਆ ਅਤੇ ਪੰਜਾਬ ਪੁਲਿਸ ਸਭ ਤੋਂ ਸਸ਼ਕਤ ਪੁਲਿਸ ਮੰਨੀ ਜਾਂਦੀ ਹੈ, ਉੱਥੇ ਹੀ ਜਿਹੜੀਆਂ ਮਹਿਲਾਵਾਂ ਕੰਮ ਕਰਦੀਆਂ, ਸਾਡੀਆਂ ਧੀਆਂ ਭੈਣਾਂ ਬੱਚੀਆਂ ਸੁਰੱਖਿਅਤ ਨਹੀਂ ਹੈ, ਸੁਰੱਖਿਅਤ ਨਹੀਂ। SSP ਆਉਂਦੀ ਮੋਗਾ ਅਤੇ SPD ਬਾਲਕਿਸ਼ਨ ਸਿੰਗਲਾ ਅਤੇ ਹੋਰ ਅਫਸਰ ਉੱਥੇ ਬੈਠੇ ਸੀ ਅਤੇ ਮੈਨੂੰ SSP ਦਫ਼ਤਰ ਬਣਾ ਲੈਂਦੇ ਆ ਜੀ, ਅਤੇ ਮੈਨੂੰ ਕਹਿੰਦੇ ਵੀ ਜਿਹੜੇ 4 ਕਿਊਟ 22 ਨੇਮ ਉਹਦੀ ਵਾਈਫ ਵੱਲੋਂ ਨਾਂ ਦੇ ਨਾਲ ਦਿਆਲ ਕੀਤੇ ਗਏ, ਕਹਿੰਦੇ ਇਹਨਾਂ ਨੂੰ 173/8 ਦੇ ਵਿੱਚ ਚਲਾਨ ਵੀ ਆਉਂਦੀ ਪੇਸ਼ ਕਰਤਾ ਗਿਆ ਸੀ ਜੀ, ਅਤੇ ਇਹਨਾਂ ਦੇ ਆਉਂਦੇ ਵੀ ਇਹਨਾਂ ਨੂੰ ਕੱਢ ਦਿਓ, ਇਹਨਾਂ ਦੇ ਨਾਂ ਕੱਢ ਦਿਓ, ਖਾਨਾ ਨੰਬਰ 2 'ਚ ਰੱਖ ਦਿਓ। ਆਉਂਦੇ ਵੀ ਮੈਂ ਇਨਕਾਰ ਕਰਤਾ ਜੀ ਅਤੇ ਰਜਿਸਟਰ ਕੀਤਾ, ਅਤੇ SSP ਸਾਹਿਬ ਨੂੰ ਅਤੇ SPD ਨੂੰ ਦੱਸਿਆ ਕਿ 4 ਫਰੇਮ ਹੋ ਚੁੱਕੇ ਹਨ, ਅਤੇ ਉਹਨੇ ਵੱਲ ਕੋਰਟ ਦੇ ਸੰਜੀਵ ਕੁਮਾਰ ਦੀ ਕੁੰਡੀ ਦੀ ਅਦਾਲਤ ਦੇ ਵਿੱਚ ਜੀ। ਲੇਕਿਨ ਆਉਂਦੇ SPD ਆਉਂਦੀ ਵੀ ਚਲਾਨ ਵੀ ਪੇਸ਼ ਕਰਤਾ,
चार्ज भी उन्होंने खिलाफ ये फ्रेम हो चुके हैं जांच में अदालत ने चलान सही मनिया तद ही चार्ज फ्रेम किया डीए लीगल की राय लैन तो बाद मामला दर्ज होया सारा तो आंदे बालकिशन सिंगला जी मैनू कहिंदे प्रेशराइज करन लगे कि अही तेनू आर्डर दे देता है अही तेरी कोई गल नहीं सुनना चाहते जिन्हों में महिला मैनापुरश थाने आंधी वापस आ गई तो डीएसपी डीडीआर एंट्री की थी कि एस एस पी तो एस पी डी मैनू वर्बल आर्डर दिते हैं कि चार क्यूड नू डिस्चार्ज करन लई एप्लीकेशन दो जी ते उन्हां दे नां कढ दिओ अते कहा कि एक सप्लीमेंटरी चलान भी दिओ अंडर सैक्शन 77(8) कि वह निर्दोष हैं तो जे अदालत ठीक समझे तो उन्होंने डिस्चार्ज कर सकती है जी आदि कुछ दिनों बाद सीनियर अफसर को पता लगा कि मैं डीडीआर एंट्री पाती आ आँधी उतों काम शुरू हो गया और मेरे नाल लगन लग गए एस पी डी आँधी बालकिशन सिंगला ने मैनू धमकाया उत्तर सद्या तो मैंने कहते भी तेनों बख्शांगे नहीं तेनों हूँ जी बालकिशन सिंगला ने दूजिया इंक्वायरिया स्टेटमेंट रिकॉर्ड करने लिए बुलाया कई बार मैं बुला जलील करता ही आंदा तो कहें भी तू याद रखेंगी कि डीडीआर एंट्री किवें पाई दी आ जी आंधी सारी मोगा पुलिस को पता कि एस पी डी मैनू मैंटली हरास करते सन बहाने मैं बुला लेंदे ही तो जलील करते ही कई बार मेरे सबोर्डीनेट सामने तो मैं पब्लिक सामने भी जलील करते विखाते ही भी तेरी हैसियत मेरे अगे कुछ नहीं हैगी जी आंधे मैं मैंटली हरास की जा रही ही लेकिन मैनू ये आइडिया नहीं कि वह अपने परसनल वेंज लई इस हद तक चलिया जाएगा कि एस एस पी पा के बहका के फसला के मेरे विरुद्ध झूठी एफ आई आर दर्ज करवा दूगा जी दूजा मामला इधर भी गंभीर आ वेखो एक मामला तो आ गया भी तीही किदा दोषियों नू कतलों नू बचाना चाहते जे राजनेताओं के कहते जड़िया स्कीम लागे तीही कढ़ना चाहते जे गलत काम कराते जे चलान पेश हो जाए चार्ज फ्रेम हो जाए तीही बंदा कढ़ नहीं सकते कि फिर इन्होंने कि बैकडोर एंट्री रखी ना कि इन्होंने भी जो मर्जी कर दौ जिदा मर्जी जो ना वो कहानी तो फिर ठीक होगी ना जो एक किसी बंद रिहा किया जाता जज साहब वालों तो कहता तेनों दरोगा बनाता जाए जज न कहता कहता भी जेडे 15 साल लगे ना मेरे केस में जज जो पुछता भी तेनों पता नहीं जज बड़ा वाला हों दरोगा नालों कहता भी भाई माई माई बाप जेडे केस में 15 साल लाते ना मैनू दरोगा कहता भी 5,000 दे इतने मुका दिना हाँ तो ये देखो भी किस तरह किसी को फसाता जाता है किसी को कर दिता जाता है आम बंदा राकेश जी जाएगा तो जाएगा कितने बहुत वड्डे सवाल खड़े हो गए हैं तो सवाल फिर राकेश जी भी है भी जिन्हें भी जिन्हें भी मामले सामने आते हैं इन्हां दी टाइम बाउंड इन्वेस्टिगेशन क्यों नहीं होंगी असी नहीं कहते भी सच बोल रही है अरशप्रीत कौर के झूठ बोल रही है पर सरकार ने जांच करानी है सिट भावे पर जे उन्हें नहीं राकेश जी एक चीज जी फेवर से जाती है जी उन्हें डीडीआर लिख दी है ਉਥੋਂ ਸਾਬਤ ਹੁੰਦਾ ਹੈ ਉਹ ਤਾਂ ਇਹ ਕਹਿੰਦੀ ਵੀ ਸਰਕਮਸਟੈਂਸ਼ੀਅਲ ਐਵੀਡੈਂਸ ਵੇਖੋ ਵੀ ਆ ਮੇਰੀ ਇਹ ਸਚਾਈ ਹੈਗੀ ਸਟੇਟਮੈਂਟ 'ਚ ਕਿ ਨਹੀਂ ਹੈਗੀ ਬਿਲਕੁਲ ਠੀਕ ਹੈ ਦੂਜੇ ਜਿਹੜੀ ਆ ਗੱਲ ਉਸ ਤੋਂ ਵੀ ਗੰਭੀਰ ਆ ਜੀ ਉਹ ਆਂਦੀ ਵੀ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ ਵੀ ਪਿਛਲੇ ਸੰਡੇ ਆਂਦੀ ਰੀਸੈਂਟ ਮਾਮਲਾ ਉਹ ਕੋਈ ਦੂਰ ਦਾ ਨਹੀਂਗਾ ਜੀ ਆਂਦੇ ਪਿਛਲੇ ਸੰਡੇ MLA ਧਰਮਕੋਟ ਨੇ ਸਾਰੇ ਫੇਸਰ ਨੂੰ ਸੱਦਿਆ ਸੀ ਉਹਨਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਜੀ ਗੁਰਦੁਆਰਾ ਹਜੂਰ ਸਾਹਿਬ ਜੀ ਦੇ ਵਿੱਚ ਤੇ ਆਂਦੇ ਸੱਚਿਆ ਨੇ ਮੈਂ ਸੋਚਿਆ ਵੀ ਐਤਵਾਰ ਹੈਗੀ ਆ ਤੇ ਮੈਂ ਸਿਵਲ ਕੱਪੜਿਆਂ ਦੇ ਵਿੱਚ ਹੀ ਉੱਥੇ ਚਲ ਗਈ ਜੀ ਆਂਦੇ ਪਾਠ ਖਤਮ ਹੋਣ ਮਗਰੋਂ ਮੈਂ ਤੇ SHO ਫਤਿਹਗੜ੍ਹ ਪੰਜਤੋੜ ਮੈਡਮ ਆਂਦੇ ਸਾਨੂੰ ਭੁੱਖ ਲੱਗੀ ਸੀ ਅਸੀਂ ਨਾ ਆਪਣੀ ਉਹਨਾਂ ਦੀ ਪਰਸਨਲ ਵੈਕਨ 'ਤੇ ਬੈਠ ਕੇ ਤੇ ਇੱਕ ਚੰਗਾ ਜਿਹਾ ਕੈਫੇ ਵੇਖਣ ਲੱਗ ਪਏ ਵੀ ਚਲੋ ਕੈਫੇ ਲੱਭੇ ਅਤੇ ਅਸੀਂ ਖਾਣ ਕੋਈ ਖਾ ਪੀ ਲਈਏ ਭੁੱਖ ਲੱਗੀ ਆ ਆਂਦੇ ਸਾਨੂੰ ਧਰਮਕੋਟ ਦੇ ਨੇੜੇ ਨਾ ਇੱਕ ਚੰਗਾ ਜਿਹਾ ਕੈਫੇ ਮਿਲ ਗਿਆ ਜੀ ਰੱਬ ਸੋਭੀ ਅਤੇ ਆਉਂਦੇ ਹੀ ਜਦੋਂ ਅਸੀਂ ਅੰਦਰ ਗਏ ਅਤੇ ਉਹ ਇੰਸੀਡੈਂਟ ਸੀ ਵੀ ਉੱਥੇ DSP ਧਰਮਕੋਟ ਰਮਨਦੀਪ ਸਿੰਘ ਜੀ SHO ਧਰਮਕੋਟ ਪਹਿਲਾਂ ਹੀ ਬੈਠੇ ਹੋਏ ਸਨ ਜੀ ਅਤੇ ਜਦੋਂ ਅਸੀਂ ਉੱਥੋਂ ਦੇਖਿਆ ਅਸੀਂ ਵੇਖਿਆ ਰਹਿੰਦੇ ਸੀ ਉੱਥੇ ਜਾਣ ਲੱਗੇ ਹਾਂ ਅਤੇ ਇਹਨਾਂ ਸਾਨੂੰ ਵੇਖ ਲਿਆ ਅਤੇ ਆਵਾਜ਼ ਮਾਰੀ ਵੀ ਆਓ ਆਓ ਜੀ ਸਾਡੇ ਨਾਲ ਬਹੁਤ ਇਕੱਠੇ ਖਾਣਾ ਖਾਂਦੇ ਹਾਂ ਜੀ ਆਂਦੇ ਖਾਣਾ ਖਾਣ ਤੋਂ ਬਾਅਦ ਅਸੀਂ ਜਦੋਂ DSP ਸਾਨੂੰ ਕਿਹਾ ਵੀ ਸਰ ਨਹੀਂ ਜਾਈਏ ਸਾਨੂੰ ਛੁੱਟੀ ਦਿਓ ਅਤੇ ਉਹ ਕਹਿੰਦੇ ਜਿਹੜੀ ਦੂਜੀ ਉਹਨਾਂ ਦੇ ਨਾਲ ਹੀ ਸੁਨੀਤਾ ਮੈਡਮ ਹੈ ਉਹਨੂੰ ਕਹਿੰਦੇ ਵੀ ਤੀਹ 'ਤੇ ਜਾਓ ਜੀ ਅਤੇ ਮੈਨੂੰ ਕਹਿੰਦੇ ਮੈਡਮ ਤੁਸੀਂ ਮੈਨੂੰ ਮਿਲ ਕੇ ਜਾਇਓ ਜੀ ਮੈਂ ਪੁੱਛਿਆ ਸਰ ਵੀ ਹੁਣੇ ਆਉਂਦੇ ਜੀ ਵੀ ਮੈਂ ਉਹਨੂੰ ਪੁੱਛਿਆ ਹੁਣੇ ਮਿਲੀਏ ਉਹਨਾਂ ਜਵਾਬ ਦੇ ਦਿੱਤਾ ਤੁਸੀਂ ਮੇਰੇ ਦਫ਼ਤਰ ਜਾਓ ਅਤੇ ਮੇਰੀ ਵੇਟ ਕਰੋ ਜੀ ਆਂਦੇ ਮੈਂ ਸੋਚਿਆ ਵੀ ਕਿਸੇ ਕੇਸ ਦੀ ਕੋਈ ਇਹਦਾ ਗੰਭੀਰ ਮਸਲਾ ਹੋਣਾ ਵੀ ਇਹਨੂੰ ਅੱਜ ਵਿਚਾਰ ਕਰਨਾ ਛੁੱਟੀ ਵਾਲੇ ਦਿਨ ਅਤੇ ਮੈਂ ਆਉਂਦੇ ਉਹਨਾਂ ਦੇ ਦਫ਼ਤਰ ਵੱਲ ਨੂੰ ਤੁਰ ਪਈ ਆਂਦੇ ਉੱਥੇ ਜਾਂਦਿਆਂ ਦਾ ਮੈਂ ਰਾਹ 'ਚ ਚੁੰਗੀ ਜਾਇ ਨੂੰ ਫੋਨ ਕੀਤਾ ਵੀ ਰਾਜਪਾਲ ਨੂੰ ਭੇਜੀ ਵੀ ਇੱਕ ਰਿਟ ਪਟੀਸ਼ਨ ਸੀ ਉਹਦਾ ਜਵਾਬ ਬਣਾਇਆ ਅਸੀਂ ਅਤੇ ਮੇਰੇ ਸਾਈਨ ਹੋਣੇ ਰਹਿੰਦੇ ਸੀ ਜੀ ਵੀ ਇਹਨੂੰ ਭੇਜ ਦਿਓ ਵੀ ਡਿਪਟੀ ਸਾਹਿਬ ਦਫ਼ਤਰ ਆ ਗਏ ਅਤੇ ਉੱਥੇ ਭੇਜ ਦਿਓ ਅਤੇ ਮੇਰੇ ਸਾਈਨ ਕਰਾ ਲਵੇ ਜੀ ਆਂਦੇ DSP ਸਾਹਿਬ ਨੂੰ ਨਹੀਂ ਇਹ ਗੱਲ ਪਤਾ ਵੀ ਰਾਜਪਾਲ ਵੀ ਉੱਥੇ ਆਵੇਗਾ ਜੀ ਆਂਦੇ ਜਦੋਂ ਮੈਂ ਉਹਨਾਂ ਦਫ਼ਤਰ ਪਹੁੰਚੀ ਅਤੇ ਦਫ਼ਤਰ ਬੰਦ ਸੀ ਜੀ ਦਾਲਾ ਵਜਿਆ ਅਸੀਂ ਇੱਕ ਬਜ਼ੁਰਗ ਆਦਮੀ ਇੱਥੇ ਹੈਗਾ ਸੀ ਕੋਈ ਸਟਾਫ ਨਹੀਂ ਹੈਗੇ ਕਹਿੰਦੇ ਉੱਥੇ ਸਟਾਫ ਹੈਗਾ ਨਹੀਂ ਕੋਈ ਛੁੱਟੀ ਸੀ ਜੀ
ਆਉਂਦੇ ਵੀ ਉਹਨੇ ਮੈਨੂੰ ਤਾਲਾ ਖੋਲ੍ਹ ਕੇ ਅੰਦਰ ਭਾਇਆ ਅਤੇ ਡੀ ਐੱਸ ਪੀ ਸਾਹਿਬ ਦੀ ਵੇਟ ਕਰਨ ਨੂੰ ਗਿਆ ਜੀ। ਥੋੜ੍ਹੀ ਦੇਰ ਬਾਅਦ ਆਉਂਦੇ ਵੀ ਰਮਨ ਦੀ ਵੀ ਇੱਥੇ ਆ ਗਏ ਅਤੇ ਉਹ ਬੰਦਾ ਉੱਥੋਂ ਜਦੋਂ ਆਉਂਦੇ ਤਾਂ ਬੰਦਾ ਚੱਲ ਜਾਂਦਾ ਜੀ। ਉਹ ਆਉਂਦਾ ਉਹਨੂੰ ਆ ਕੇ ਨਾ ਮੇਰੇ ਨਾਲ ਰਮਨਦੀਪ ਨੇ ਡਿਪਟੀ ਨੇ ਡਿਆਂ ਦੇ ਨੋਨ ਸੈਂਸ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ ਕਿ ਮੈਂ ਆਉਂਦੇ ਮੈਂ ਮੈਡਮ ਤੁਸੀਂ ਵੀ ਇੱਕ ਸਪੋਰਟ ਪਰਸਨ ਹੋ ਅਤੇ ਮੈਂ ਵੀ ਹਾਕੀ ਦਾ ਪਲੇਅਰ ਆ ਓਲੰਪੀਅਨ ਖੇਡਿਆ ਹਾਂ ਜੀ। ਦੇਖੋ ਕਿੱਡੀ ਕੋਮਨ ਗੱਲ ਆ ਸਾਡੇ ਵਿੱਚ। ਆਉਂਦੇ ਜਦੋਂ ਮੈਂ ਮੋਗਾ ਜੈਨ ਕੀਤਾ ਤਾਂ ਤੁਹਾਡੀ ਲੁੱਕ ਦੇ ਕੰਮ ਦਾ ਵਰਕਿੰਗ ਸਟਾਈਲ ਆਉਂਦੇ ਮੈਂ ਵੇਖ ਕੇ ਮੈਂ ਬਹੁਤ ਪ੍ਰਭਾਵਿਤ ਹੋਇਆ ਜੀ, ਇੰਪ੍ਰੈਸ ਹੋਇਆ। ਹੋਰ ਕਿਸੇ ਕੋਲ ਇੰਪ੍ਰੈਸ ਨਹੀਂ ਹੋਇਆ ਤੁਹਾਡੇ ਕੋਲ, ਇਹਨਾਂ ਦਾ ਕੰਮ ਦੇ ਦੀ ਲੁੱਕ ਵੇਖ ਕੇ ਵੀ ਆਪਣੇ ਘਰ ਦੀ ਲੁੱਕ ਵੇਖੋ। ਅਤੇ ਆਉਂਦੇ ਫਿਰ ਕਹਿੰਦਾ ਤੁਸੀਂ ਸਮਝ ਰਹੇ ਹੋ ਨਾ ਕਿ ਮੈਂ ਕੀ ਕਹਿਣਾ ਚਾਹ ਰਿਹਾ ਹਾਂ ਜੀ। ਮੈਂ ਆਉਂਦੇ ਫਿਰ ਕਹਿੰਦਾ ਕਿ ਤੁਸੀਂ ਇੰਟੈਲੀਜੈਂਟ ਹੋ ਜੀ ਅਤੇ ਮੈਂ ਥੋੜ੍ਹੀ ਕੰਪਨੀ ਆਪਣੀ ਦੋਵਾਂ ਦੀ ਲਾਈਕ ਕਰਦਾ ਹਾਂ ਜੀ। ਅਤੇ ਫਿਰ ਆਪਣੀ ਟੇਬਲ ਤੋਂ ਉੱਠ ਕੇ ਆਉਂਦੇ ਮੇਰੇ ਕੋਲ ਆ ਗਿਆ ਜੀ ਅਤੇ ਮੈਨੂੰ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਓਕੇ ਉਹਨਾਂ ਦੀ। ਆਉਂਦੀ ਮੈਂ ਕਿਹਾ ਵੀ ਨੋ ਦਾ ਮਤਲਬ ਨੋ ਜੀ, ਨਾ ਦਾ ਮਤਲਬ ਨਾ ਜੀ, ਇਹ ਠੀਕ ਨਹੀਂ ਆ, ਮੈਂ ਤੇਰੇ ਖਿਲਾਫ਼ ਸ਼ਿਕਾਇਤ ਕਰਾਂਗੀ। ਤੁਸੀਂ ਦੇਖੋ ਰਕੇਸ਼ ਜੀ, ਇੱਕ ਪਹਿਲੇ ਇੱਕ ਮਹਿਲਾ ਨੂੰ ਬੁਲਾਉਣਾ, ਫਿਰ ਉੱਥੇ ਉਹਨੂੰ ਕਹਿ ਕੇ ਕਹਿਣਾ ਵੀ ਤੂੰ ਮੈਨੂੰ, ਮੈਂ ਤੈਨੂੰ ਆਕਰਸ਼ਿਤ, ਤੂੰ ਮੈਨੂੰ ਲੱਗਦੀ ਹੈ, ਮਤਲਬ ਤੁਸੀਂ ਕਿਸ ਤਰ੍ਹਾਂ ਉਹਦੇ 'ਤੇ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮਤਲਬ ਸ਼ਰਮ ਨਾ ਕਰਕਤ ਹੈ, ਨਿੰਦਾ ਕੀਤੀ ਜਾਣੀ ਚਾਹੀਦੀ ਹੈ, ਜੇ ਕਿਸ ਤਰ੍ਹਾਂ ਕੇ ਰੋਪ ਸਹੀ ਹੈ ਤਾਂ ਡਿਸਮਿਸ ਕਰ ਦੇਣੇ ਚਾਹੀਦੇ ਆ। ਆਉਂਦੇ ਵੀ ਵਰਕਿੰਗ ਪਲੇਸ 'ਤੇ ਆਉਂਦੀ ਮੈਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਆਂਦਰੀ ਉਹਨੂੰ ਧੱਕਾ ਦਿੱਤਾ ਅਤੇ ਉਹ ਫਿਰ ਆਪਣੀ ਕੁਰਸੀ 'ਤੇ ਜਾ ਕੇ ਬਹਿ ਗਿਆ ਅਤੇ ਮਾਫ਼ੀ ਮੰਗਣੀ ਸ਼ੁਰੂ ਕਰਤੀ ਜੀ। ਆਉਂਦੇ ਉਹਨੇ ਕਹਿੰਦਾ ਕਿ ਮੈਂ ਸੋਚਿਆ ਤੈਨੂੰ ਤੇਰੇ 'ਚ ਵੀ ਮੇਰੇ ਵਰਗੀਆਂ ਫੀਲਿੰਗ ਹੋਣਗੀਆਂ। ਮੈਂ ਉਸਨੂੰ ਕਿਹਾ ਕਿ ਮੈਂ ਤੇਰੀ ਕੰਪਲੇਂਟ ਐੱਸ ਐੱਸ ਪੀ ਸਾਹਿਬ ਅਤੇ ਜ਼ਰੂਰਤ ਪਈ ਅਤੇ ਡੀ ਸੀ ਸਾਹਿਬ ਨੂੰ ਕਰਾਂਗੀ ਜੀ। ਆਉਂਦੀ ਉਹਨੇ ਚਾਹੇ ਰਾਜਪਾਲ ਵੀ ਅੰਦਰ ਆ ਗਿਆ ਜੀ ਅਤੇ ਜੋ ਆਉਂਦੀ ਲੰਬੇ ਸਮੇਂ ਤੋਂ ਬਾਹਰ ਖਲੋਤਾ ਸੀ ਅਤੇ ਸ਼ੀਸ਼ੇ ਵਾਲੇ ਦਰਵਾਜ਼ੇ ਤੋਂ ਆਉਂਦੀ ਮੈਨੂੰ ਉਮੀਦ ਆ ਵੀ ਉਹਨੇ ਵੇਖਿਆ ਸਾਰੀਆਂ ਵੇਖਿਆ ਜੀ। ਆਉਂਦੀ ਮੈਂ ਸ਼ੋਰ ਨਹੀਂ ਵੀ ਸਾਰਾ ਕੁਛ ਵੇਖਿਆ, ਕਿੰਨਾ ਵੇਖਿਆ ਵੀ ਡੀ ਐੱਸ ਪੀ ਮੈਨੂੰ ਕਿੱਦਾਂ ਹਰਾਸ ਕਰ ਰਿਹਾ ਸੀ ਅਤੇ ਮੈਂ ਬਹੁਤ ਪਰੇਸ਼ਾਨ ਹਾਂ ਜੀ। ਆਉਂਦੀ ਮੈਂ ਇਹਨੂੰ ਮੁੱਦਾ ਨਹੀਂ ਬਣਾਉਣਾ ਚਾਹੁੰਦੀ। ਆਉਂਦੇ ਮੈਂ ਉਸ ਤੋਂ ਬਾਅਦ ਕਦੇ ਵੀ ਉਹਦੇ ਨਾਲ ਦਫ਼ਤਰ ਨਹੀਂ ਗਈ ਜੀ, ਮੈਂ ਚੁੱਪ ਰਹੀ। ਬੜੇ ਕਾਰਨ ਉਹਦੇ ਵੀ ਸ਼ਾਦੀ ਸ਼ੁਦਾ ਸੀ, ਵਰਕਿੰਗ ਵੂਮਨ ਸੀ, ਪਰਿਵਾਰ ਦੀ ਰੈਪੂਟੇਸ਼ਨ ਦਾ ਸਵਾਲ ਸੀ ਜੀ, ਇਹ ਸਾਰੀਆਂ ਗੱਲਾਂ ਸੁਣ ਕੇ ਮੈਂ ਚੁੱਪ ਰਹੀ। ਆਉਂਦੀ ਫਿਰ ਵੀ ਮੈਂ ਐੱਸ ਐੱਸ ਪੀ ਸਾਹਿਬ ਨੂੰ ਦੱਸਣਾ ਚਾਹੁੰਦੀ, ਮੈਂ ਟੈਕਸਟ ਮੈਸ ਕੀਤਾ ਵੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਜੀ। ਆਉਂਦੀ ਰਿਪਲਾਈ ਨਹੀਂ, ਅਗਲੇ ਦਿਨ ਮੈਂ ਫਿਰ ਐੱਸ ਐੱਸ ਪੀ ਸਾਹਿਬ ਨੂੰ ਪੁੱਛਿਆ, ਆਉਂਦੀ ਮੈਂ ਕੋਈ ਤੁਹਾਡੇ ਨਾਲ ਗੱਲ ਕਰਨੀ ਕਿਹਾ, ਕੋਈ ਰਿਪਲਾਈ ਨਹੀਂ ਆਉਂਦੀ। ਮੈਂ ਉਹਨਾਂ ਦੇ ਰੀਡਰਾਂ ਨੂੰ ਕਿਹਾ, ਉਹਨਾਂ ਮੈਨੂੰ ਟਾਈਮ 'ਤੇ ਲੈ ਤਾ, ਟਾਈਮ ਮਿਲਿਆ ਸ਼ਾਮ ਦਾ ਜੀ, ਪਰ ਉਸ ਤੋਂ ਪਹਿਲਾਂ ਹੀ ਆਉਂਦੀ ਮੈਂ ਐੱਸ ਐੱਸ ਪੀ ਸਾਹਿਬ ਨੂੰ ਦੱਸਣ ਤੋਂ ਪਹਿਲਾਂ ਹੀ ਐੱਸ ਪੀ ਡੀ ਅਤੇ ਡੀ ਐੱਸ ਪੀ ਰਾਮਦੀ ਨੇ ਮੇਰੇ ਖਿਲਾਫ਼ ਉਹਨਾਂ ਨੂੰ ਭੜਕਾਇਆ ਹੋਇਆ ਸੀ। ਉਹ ਕਹਿੰਦੀ ਵੀ ਜਦੋਂ ਮੈਂ ਇਸ ਤੋਂ ਪਹਿਲੇ ਦੱਸਦੀ ਕਿ ਮੇਰੇ ਨਾਲ ਉਹਨਾਂ ਨੇ ਇਹ ਹਰਕਤ ਕੀਤੀ ਹੈ ਅਤੇ ਮੇਰੇ ਪਹਿਲਾਂ ਹੀ ਖਿਲਾਫ਼ ਜਿਹੜੀ ਹੈ ਪੂਰੇ ਕਾਨੂੰਨਾਂ ਦੇ ਭਰੇ ਗਏ ਸਨ। ਹਾਂ, ਐੱਸ ਪੀ ਸਾਹਿਬ ਕਹਿਣ ਲੱਗ ਪਈ ਤੇਰੀਆਂ ਬੜੀਆਂ ਕੰਪਲੇਂਟਾਂ। ਆਉਂਦੇ ਵੀ ਮੈਂ ਆ ਗਈ ਵਾਪਸ ਆ ਗਈ ਵੀ ਵੇਖੋ, ਆਉਂਦੇ ਵੀ ਇੱਕ ਤਾਂ ਮੈਨੂੰ ਸੈਕਸ ਹਰਾਸ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਵਾਰੀ ਹੋਈ ਮੇਰੀ ਕੋਈ ਸੁਣਦਾ ਨਹੀਂ, ਕਹਿੰਦੇ ਚਲੋ ਮੈਂ ਚੁੱਪ ਹੋ ਗਈ। ਤਾਂ ਆਉਂਦੀ ਮੈਨੂੰ ਥੋੜ੍ਹਾ ਪਤਾ ਸੀ ਵੀ ਕਿੱਦਾਂ ਇਹ ਮੈਨੂੰ ਇਹ ਮੇਰੇ ਵਿਰੁੱਧ ਝੂਠਾ ਕੇਸ ਪਲੈਨ ਕਰਕੇ ਪਲਾਟ ਕਰ ਦੇਣਗੇ ਅਤੇ ਮੈਨੂੰ ਝੂਠੀ ਐੱਫ ਆਈ ਆਰ ਦੇ ਵਿੱਚ ਫਸਾ ਦੇਣਗੇ ਅਤੇ ਬਹੁਤ ਪਰੇਸ਼ਾਨ ਆ ਉਹ। ਰਕੇਸ਼ ਜੀ, ਉਹਨੇ ਨਾ ਆਪਣੀ ਬੇਸਿਕਲੀ ਥੱਲੇ ਜਿਹੜੀ ਸ਼ਿਕਾਇਤ ਡੀ ਐੱਸ ਪੀ ਨੂੰ ਬਚਾਉਣ ਵਾਸਤੇ ਵੀ ਕਿੱਦਾਂ ਇਹਨਾਂ ਰਲ ਕੇ ਦੋਵਾਂ ਨੇ ਪਲੈਨ ਬਣਾ ਕੇ। ਤੁਹਾਡੇ ਵਾਲੀ ਗੱਲ ਵੀ ਪੁਰਸ਼ ਪ੍ਰਧਾਨ ਹੈਗਾ ਸਮਾਜ ਅਤੇ ਕਿੱਦਾਂ ਔਰਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਮੈਂ ਐੱਸ ਐੱਸ ਪੀ ਮੋਗਾ ਨੂੰ ਰਿਕੁਐਸਟ ਕਰਦੀ ਹਾਂ ਵੀ ਸਾਰੇ ਸਰਕਮਸਟਾਂਸ਼ੀਅਲ ਐਵੀਡੈਂਸ ਵੇਖੋ ਜੀ ਅਤੇ ਮੇਰੀ ਸ਼ਿਕਾਇਤ 'ਤੇ ਗੌਰ ਕਰੋ। ਦੇਖੋ ਪਟਾਰੀ ਸਾਹਿਬ ਰੋਪ ਬੜੇ ਗੰਭੀਰ ਆ। ਤੁਸੀਂ ਦੇਖੋ ਰਕੇਸ਼ ਜੀ, ਉਹ ਅੱਗੇ ਵੀ ਚਿੱਠੀ ਲਿਖਦੀ ਹੈ, ਉਹਨੇ ਜਿਹੜੀ ਅੱਗੇ ਲਿਖੀ ਹੈ ਕਿ ਉਹਨੇ ਦੱਸਿਆ ਵੀ ਪਿਛਲੇ 10 ਸਾਲਾਂ ਤੋਂ ਮਿਹਨਤ ਕਰ ਰਹੀ ਹਾਂ, ਕੋਵਿਡ ਦੇ ਦੌਰਾਨ ਮੈਂ ਕਿਤਨਾ ਮਿਹਨਤ ਕੀਤੀ, 20-20 ਘੰਟੇ ਮੈਂ ਕੰਮ ਕਰਦੀ ਰਹੀ ਹਾਂ। ਮੈਨੂੰ ਕਹਿੰਦੀ ਵੀ ਕੋਵਿਡ ਵਾਰੀਅਰ ਦਾ ਇਹਨੂੰ ਵਾਰਡ ਮਿਲਿਆ ਸੀ, ਇਹਨੂੰ ਖੁਦ ਕੋਰੀਅਰ ਹੋਇਆ ਕੋਵਿਡ ਹੋ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹਨਾਂ ਨਾਲ ਕਾਲ ਵੀ ਕੀਤੀ ਸੀ, ਇਹਨੂੰ ਇੱਕ ਬੱਚੇ ਦਾ ਸਕੂਲ ਦਾ, ਮੈਂ ਉਹ ਵੀ ਕੇਸ ਨੂੰ ਬੜਾ ਵਧੀਆ ਹੈਂਡਲ ਕੀਤਾ। ਉਹ ਫਿਰ ਕਹਿੰਦੀ ਪਰ ਮੇਰੀ ਜਿਹੜੀ ਹੈ ਇਸ ਤਰ੍ਹਾਂ ਮੇਰੇ ਨਾਲ ਵਾਪਰਿਆ ਜਾਏਗਾ, ਇਹ ਕਹਿੰਦੀ ਮੈਨੂੰ ਉਮੀਦ ਨਹੀਂ ਸੀ। ਉਹਨੇ ਜਿਹੜੀ ਦੂਸਰੀ ਜਿਹੜੀ ਕੇਸ ਦੀ ਗੱਲ ਕੀਤੀ, ਜਿਹੜਾ ਹੁਣ ਐੱਫ ਆਈ ਆਰ 2 ਕਿਲੋ ਜਿਹੜੀ ਅਫੀਮ ਦੀ ਰਜਿਸਟਰਡ ਹੋਈ ਹੈ, ਇੱਕ ਬੰਦੇ ਨੂੰ ਫੜਿਆ ਗਿਆ ਅਤੇ 3 ਕਿਲੋ ਜਿਹੜੀ ਛੱਡੀ ਗਈ, ਉਹਦੇ 'ਚ ਉਹਨੇ ਕਹਿੰਦੀ ਵੀ ਪੁਲਿਸ ਨੇ ਇਲਾਕੇ 'ਚ ਗਸ਼ਤੀ ਦੇ ਦੌਰਾਨ ਅਤੇ 2 ਕਿਲੋ ਅਫੀਮ ਬਰਾਮਦ ਕੀਤੀ, ਮੌਕੇ 'ਤੇ ਕਹਿੰਦੇ ਬਰਾਮਦ ਕੀਤੀ ਗਈ ਹੈ ਅਤੇ ਐੱਨ ਡੀ ਪੀ ਸੀ ਐਕਟ ਦਾ ਜਿਹੜਾ ਮਾਮਲਾ ਹੈ ਅਤੇ ਵੀਡੀਓਗ੍ਰਾਫੀ ਈ ਸਾਕਸ਼ ਐਪ 'ਤੇ ਕੀਤੀ ਗਈ ਸੀ ਅਤੇ ਐੱਫ ਆਈ ਆਰ ਜਿਹੜੀ 131 ਦੇ ਇਹ ਵੀ ਕਹਿੰਦੇ ਵੀ ਇਹ ਸਾਰੀ ਪਾਈ ਗਈ। ਕਹਿੰਦੇ ਵੀ ਹੁਣ ਇਸ ਮਾਮਲੇ ਦੇ ਵਿੱਚ ਕਹਿੰਦੀ ਵੀ ਜਾਂਚ ਅਧਿਕਾਰੀ ਵੀ ਨਹੀਂ ਸੀ, ਪਰ ਐੱਸ ਐੱਚ ਓ ਹੋਣ ਦੇ ਨਾਤੇ 2 ਕਿਲੋ ਅਫੀਮ ਜਦੋਂ ਜ਼ਬਤ ਕੀਤੀ ਗਈ ਨਾ, ਪਾਰਸਲ ਦੀ ਜਾਂਚ ਕੀਤੀ, ਜਿਹਦੀ ਏ ਐੱਸ ਆਈ ਬਲਜੀਤ ਕੌਰ ਨੇ ਉਹਨੂੰ ਸੀਲ ਕੀਤਾ ਅਤੇ ਮੈਂ ਵੀ ਕਹਿੰਦੀ ਆਪਣੀ ਸੀਲ ਉੱਥੇ ਲਾਈ, ਏ ਕੇ ਨਾਲ ਸੀਲ ਕਰਤਾ ਅਤੇ ਅਦਾਲਤ ਦੇ ਵਿੱਚ ਜਿਹੜੀ ਸਾਰੀ ਮਾਮਲਾ ਚਲਾ ਗਿਆ। ਕਹਿੰਦੀ ਮੈਂ ਕਦੀ ਘਟਨਾ ਸਥਲ 'ਤੇ ਨਹੀਂ ਗਈ, ਪਰ ਮੇਰੇ 'ਤੇ ਕਹਿੰਦੀ ਆਰੋਪ
ਬੰਦਿਆਂ ਕੋਲੋਂ ਰਿਸ਼ਵਤ ਲਈ ਪੈਂਦੀ ਬਈ ਮੈਂ ਕਿਸੇ ਕੋਲੋਂ ਰਿਸ਼ਵਤ ਨਹੀਂ ਲਈ ਕਿਉਂਕਿ ਮੈਂ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਅਫਸਰ ਹੀ ਨਹੀਂ ਸੀਗੀ ਅਤੇ ਉਹਦਾ ਤਾਂ ਇਹ ਵੀ ਆਰੋਪ ਹੈ ਕਿ ਜਿਹੜਾ ਅਮਰਜੀਤ ਕੌਰ ਫੜਿਆ ਗਿਆ ਸੀ ਨਾ ਉਹਦੇ 'ਤੇ ਕਹਿੰਦੀ ਉਹਨੂੰ ਇਹਨਾਂ ਨੇ ਟੋਰਚਰ ਕੀਤਾ ਅਤੇ ਜ਼ਬਰਦਸਤੀ ਉਹਦਾ ਬਿਆਨ ਲੈ ਕੇ ਮੇਰੇ 'ਤੇ ਮਾਮਲਾ ਦਰਜ ਕੀਤਾ ਕਿ ਮੈਂ 5 ਲੱਖ ਉਹਦਾ ਵੀ ਅਤੇ ਪੁਲਿਸ ਵਾਲਿਆਂ ਦਾ ਜਿਹੜੀ ਟੀਮ ਇਨਵੈਸਟੀਗੇਟ ਕਰ 5 ਲੱਖ ਰੁਪਏ ਲਏ ਆ ਪਰ ਕਹਿੰਦੀ ਮੈਨੂੰ ਇਹ ਪਤਾ ਨਹੀਂ ਸੀ ਕਿ ਮੈਨੂੰ ਫਸਾਉਣ ਵਾਸਤੇ ਵੀ ਜੇ ਮੈਂ ਇਹਨਾਂ ਦੇ ਖਿਲਾਫ਼ DDR 'ਚ ਐਂਟਰੀ ਪਾਈ ਹੈ ਅਤੇ ਮੈਨੂੰ ਇੱਥੋਂ ਤੱਕ ਲੈ ਕੇ ਜਾਂਦੇ ਜੀ ਗੰਭੀਰ ਆਰੋਪ ਇੱਥੋਂ ਸ਼ੁਰੂ ਹੁੰਦੇ ਨੇ ਦੇਖੋ ਜਦੋਂ DDR ਮੈਂ ਤਾਂ ਹੈਰਾਨ ਹਾਂ ਵੀ DDR ਲਿਖੀ ਜਾਂਦੀ ਹੈ ਕਿਸ ਤਰ੍ਹਾਂ 8ਵੇਂ ਮਹੀਨੇ ਦੀ ਤਰੀਕ ਜਿਹੜੀ ਹੈ 21/8/2024 ਨੂੰ ਅੱਜ ਹੋਈ ਹੈ ਕੇ ਜੀ 25 ਅਕਤੂਬਰ ਹੈ 2 ਮਹੀਨੇ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕੀ ਕਿਸੇ ਵੱਡੇ ਅਫਸਰ ਦੇ ਸੰਗਿਆਨ 'ਚ ਨਹੀਂ ਆਇਆ DGP ਸਾਹਿਬ ਬੈਠੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਰੋਜ਼ ਰੌਲਾ ਪਾਉਂਦੇ ਆ ਜ਼ੀਰੋ ਟਾਲਰੈਂਸ ਅਗੇਂਸਟ ਕਰਪਸ਼ਨ ਕਿੱਥੋਂ ਆਉਣਾ ਸੀ ਜਦੋਂ SSP ਦੇ SPD ਉਹਨੂੰ ਦੇਸ਼ ਕਰਨ ਡੇ ਆ ਜੀ ਇਹਨਾਂ ਬੰਦਿਆਂ ਨੂੰ ਕੱਢ ਅਤੇ ਉਹ ਐਸ ਜਾਂ ਤਾਂ ਇੰਸਪੈਕਟਰ ਉਹ ਮੋਹਾਲੀ ਵਾਲੇ ਵਾਂਗੂ ਇੰਸਪੈਕਟਰ ਵਾਂਗੂ ਜਲ ਜਾਂਦੀ ਫਿਰ DGP ਸਾਹਿਬ ਨੂੰ ਪੱਤਰ ਲਿਖ ਦਿੰਦੀ ਇਹ ਤਾਂ ਆਪਣੀ ਜਿੱਦ ਕਰਕੇ ਜੋ ਮਰੀ ਵੀ ਚਲੋ SHO ਲੱਗੀ ਆ ਅਤੇ ਨਾਲ ਘਰ ਦੀ ਬਦਨਾਮੀ ਵੀ ਨਾ ਹੋਵੇ ਸ਼ਾਇਦ ਸੁਧਰ ਜਾਣ ਚਲੋ ਪਰ ਸੁਧਰਨ ਦੀ ਥਾਂ 'ਤੇ ਇਹਨਾਂ ਨੂੰ ਪਰੇਸ਼ਾਨ ਕੀਤਾ ਜੇ ਇੱਕ ਪੁਲਿਸ ਇੰਸਪੈਕਟਰ ਨੂੰ ਪੁਲਿਸ ਦੇ ਹੁੰਦਿਆਂ ਨਹੀਂ ਉਹਦੀ ਇੱਜ਼ਤ ਸੇਫ ਉਹਨੂੰ ਇਨਸਾਫ਼ ਨਹੀਂ ਮਿਲਦਾ ਉਹਨੂੰ ਗਲਤ ਕੰਮ ਕਰਨ ਨੂੰ ਕਿਹਾ ਜਾਂਦਾ ਫਿਰ ਇਹੋ ਜਿਹੇ ਅਧਿਕਾਰੀ ਕਿਉਂ ਜ਼ਿਲ੍ਹਾ ਪੱਧਰ ਦੀਆਂ ਪੋਸਟਾਂ 'ਤੇ ਲਾਏ ਆ ਫਿਰ ਪੰਜਾਬ ਕਿੱਦਾਂ ਰੰਗਲਾ ਪੰਜਾਬ ਬਣੂਗਾ ਕਿੱਦਾਂ ਬਦਲਾਅ ਆਊਗਾ ਅਸੀਂ ਤਾਂ ਰੋਜ਼ ਕਹਿੰਦੇ ਹਾਂ ਵੀ ਕੁਛ ਭ੍ਰਿਸ਼ਟ ਪੁਲਿਸ ਅਫਸਰਾਂ ਦਾ ਕੁਛ ਰਾਜਨੇਤਾ ਦਾ ਅਤੇ ਕੁਛ ਮਾਫੀਆ ਦਾ ਨੈਕਸਸ ਬਣਿਆ ਆ ਇਹ ਨੈਕਸਸ ਤੋੜਨ ਦੀ ਜ਼ਰੂਰਤ ਆ ਇਹਨਾਂ ਆਰੋਪਾਂ ਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ ਸੱਚਾਈ ਜਨਤਾ ਦੇ ਸਾਹਮਣੇ ਆਉਣੀ ਚਾਹੀਦੀ ਵੀ ਸੱਚ ਕੌਣ ਬੋਲ ਰਿਹਾ ਅਸੀਂ ਕਿ ਜੀ ਮੈਂ ਪਹਿਲੇ ਵੀ ਦੱਸ ਚੁੱਕਿਆ ਦਰਸ਼ਕਾਂ ਨੂੰ ਇਸ ਨੂੰ ਲੈ ਕੇ ਬਾਲਕਿਸ਼ਨ ਸਿੰਗਲਾ ਨਾਲ ਗੱਲ ਕੀਤੀ ਹੈ ਜਿਹੜੇ ਕਿ SPD ਨੇ ਮੋਗਾ ਦੇ ਵਿੱਚ ਉਹ ਕਹਿੰਦੇ ਮਾਮਲਾ ਹਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ ਅਸੀਂ ਇਹਦੇ 'ਤੇ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦੇ ਚਲੋ ਮੈਂ ਇਨਵੈਸਟੀਗੇਸ਼ਨ ਕਿਹੜੀ ਪੁਲਿਸ ਕਰਨ ਲੱਗੀ ਆ ਕਰਨ ਦੀ ਪਈ ਆ ਇਹਨਾਂ ਦੇ ਤਾਂ ਰੋਬ ਹੈਗੇ ਆ ਚਲੋ ਗੱਲ ਤਾਂ ਇਨਵੈਸਟੀਗੇਸ਼ਨ ਕੌਣ ਕਰ ਰਿਹਾ ਮੈਨੂੰ ਤਾਂ ਇਹ ਗੱਲ ਦੱਸੋ ਨਾ ਇਹਨਾਂ ਨੂੰ ਤਾਂ ਰੋਬ ਆ ਇਹਦੇ ਕਥੇ ਤਾਂ ਰੋਪੀ ਹੈ ਨਾ ਨਹੀਂ ਉਹਨਾਂ ਦਾ ਇਹ ਆਰੋਪ ਇਹ ਇਨਵੈਸਟੀਗੇਸ਼ਨ ਜਿਹੜੀ ਦੂਸਰੇ ਮਾਮਲੇ 'ਚ ਵੀ ਚੱਲ ਰਹੀ ਹੈ ਨਾ ਜਿਹਦੇ 'ਚ ਉਹਨੂੰ FIR ਦਰਜ ਕਰਤੀ ਗਈ ਹੈ ਅਰਸ਼ਦੀਪ ਕੌਰ ਦੇ ਉੱਤੇ ਜਿਹੜੀ 3 ਲੱਖ ਕਿਲੋ ਫੀਮ ਛੱਡੀ ਉਹ ਚਲੋ ਉਰਕੇ ਸੀ ਜੋ ਉਹਨਾਂ ਦਾ ਕਹਿਣਾ ਸਾਡਾ ਫਰਜ਼ ਸੀ ਉਹਨਾਂ ਦਾ ਪੱਖ ਰੱਖਣਾ ਉਹ ਸੀ ਰੱਖਤਾ ਹੁਣ ਕਦੇ ਕਰ ਰਹੇ ਕਦੇ ਨਹੀਂ ਕਰ ਰਹੇ ਇਹ ਵੇਖਣਾ ਵੱਡੇ ਅਫਸਰਾਂ ਦਾ ਕੰਮ ਹੈ ਲੋਕਾਂ ਨੇ ਤੇ ਸਵਾਲ ਪੁੱਛਣੇ ਆ ਚਲੋ ਉਰਕੇ ਜੀ ਸਾਡਾ ਵੀ ਕੰਮ ਆ ਸਵਾਲ ਪੁੱਛਣੇ ਅਸੀਂ ਉਹ ਪੁੱਛ ਲਿਆ ਨਾ ਪੁੱਛਣੇ ਆ ਤੇ ਤੁਸੀਂ ਦੇਖੋ ਸਵਾਲ ਫਿਰ KG ਖੜੇ ਕਰਤੇ ਆ ਇਸ ਚੀਜ਼ ਤੇ ਵੀ ਕੀ ਅਰਸ਼ਦੀਪ ਕੌਰ ਵੱਲੋਂ ਜਿਹੜੇ ਸਾਰੇ ਆਰੋਪ ਲਾਏ ਗਏ ਨੇ ਤੇ ਉਹ ਉਹਨਾਂ ਆਰੋਪਾਂ ਤੋਂ ਬਰੀ ਨਹੀਂ ਹੋ ਜਾਂਦੀ ਜਿਹੜੇ ਆਰੋਪ ਉਹਦੇ ਤੇ ਲੱਗੇ ਨੇ ਜਿਹਨਾਂ ਤੇ ਉਹਦੇ ਤੇ ਮਾਮਲੇ ਦੀ FIR ਦਰਜ ਕੀਤੀ ਗਈ ਨਾਲ ਹੀ ਇਹ ਵੀ ਸਵਾਲ ਬਹੁਤ ਖੜਾ ਹੁੰਦਾ ਹੈ ਕਿ ਉਦੋਂ ਤੁਸੀਂ DGP ਨੂੰ ਚਿੱਠੀ ਕਿਉਂ ਨਹੀਂ ਲਿਖੀ ਪੰਜਾਬ ਮਹਿਲਾ ਆਯੋਗ ਨੂੰ ਤੁਸੀਂ ਹੁਣ ਤਾਂ ਚਿੱਠੀ ਲਿਖ ਰਹੇ ਹੋ ਉਦੋਂ ਤੁਹਾਨੂੰ ਪੰਜਾਬ ਮਹਿਲਾ ਆਯੋਗ ਦੀ ਜਾਂ ਰਾਸ਼ਟਰੀ ਮਹਿਲਾ ਆਯੋਗ ਦੀ ਯਾਦ ਕਿਉਂ ਨਹੀਂ ਆਈ ਜਦੋਂ ਤੁਹਾਡੇ ਨਾਲ DSP ਨੇ ਛੇੜ ਕੀਤੀ ਸੀ ਛੇੜਛਾੜ ਕੀਤੀ ਸੀ ਨਾਲ ਦੀ ਨਾਲ ਜੇ ਆਰੋਪ ਸੱਚੇ ਨੇ ਜੇ DSP ਨੇ ਵਾਕਈ ਇਹ ਸ਼ਰਮਨਾਕ ਹਰਕਤ ਕੀਤੀ ਤਾਂ ਪੁਲਿਸ ਦੀ ਇੱਕ ਹੋਰ ਘਿਨੌਣੀ ਅਤੇ ਸ਼ਰਮਨਾਕ ਤਸਵੀਰ ਸਾਹਮਣੇ ਆਈ ਹੈ ਕਿ ਸਾਡੀ ਪੁਲਿਸ ਕਰ ਕੇ ਰਹੀ ਹੈ ਜਿਹਨੂੰ ਮਰਜ਼ੀ ਫਸਾ ਦਿਓ ਜਿਹਨੂੰ ਮਰਜ਼ੀ ਕੱਢ ਦਿਓ ਪੁਲਿਸ ਜਿੱਥੇ ਜਿਹਨੂੰ ਕਿ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ ਬਹੁਤ ਪਾਵਰਫੁੱਲ ਮੰਨਿਆ ਜਾਂਦਾ ਇਹ ਉਹ ਹੀ ਮਹਿਲਾ SHO ਹੈ ਜਿਹਦੇ ਕੋਲ ਲੋਕ ਬਹੁਤ ਸਾਰੇ ਇਨਸਾਫ ਲਈ ਲੈਣ ਲਈ ਜਾਂਦੇ ਹੋਣ ਜੇ ਉਹ ਆਪ ਹੀ ਮਾਨਸਿਕ ਪੀੜਾ ਦੇ ਥੱਲੇ ਕੰਮ ਕਰੇਗਾ ਮਾਨਸਿਕ ਤਣਾਅ 'ਚ ਕੰਮ ਕਰੇਗਾ ਤਾਂ ਉਹ ਇਨਸਾਫ ਕਿਸੇ ਨੂੰ ਕੀ ਦੇਗਾ ਸਾਰੇ ਤੱਥ ਅਸੀਂ ਜਨਤਾ ਦੇ ਸਾਹਮਣੇ ਰੱਖ ਦਿੱਤੇ ਨੇ ਜੋ ਸੋਸ਼ਲ ਮੀਡੀਆ ਦੀਆਂ ਪੋਸਟਾਂ ਹੈ ਉਹ ਵੀ ਰੱਖ ਦਿੱਤੀਆਂ ਤੁਹਾਡੇ ਤੁਸੀਂ ਦੇਖ ਲਈਆਂ ਸਾਡੀ ਸਕਰੀਨ ਦੇ ਉੱਤੇ ਅਤੇ ਜੋ ਉਹ ਕਹਿ ਰਹੀ ਹੈ ਉਹ ਆਰੋਪ ਕੀ ਨੇ ਇਹ ਹੁਣ ਜਾਂਚ ਜਿਹੜੀ ਹੈ ਇਹ ਅਫਸਰਾਂ ਨੇ ਕਰਨੀ ਹੈ ਮਾਣਯੋਗ DGP ਨੂੰ ਇਹਦੇ 'ਤੇ ਸੰਗਿਆਨ ਲੈਣਾ ਚਾਹੀਦਾ ਹੈ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਦੇ 'ਤੇ ਸੰਗਿਆਨ ਲੈਣਾ ਚਾਹੀਦਾ ਅਤੇ ਛੇਤੀ ਇਹਦੀ ਇਨਵੈਸਟੀਗੇਸ਼ਨ ਕਰਕੇ ਇਹਦਾ ਨਿਤਾਰਾ ਕਰਨਾ ਚਾਹੀਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਨਤਾ ਦੇ ਸਾਹਮਣੇ ਆਉਣਾ ਚਾਹੀਦਾ ਤਾਂ ਕਿ ਜਨਤਾ ਦੇ ਵਿੱਚ ਪੁਲਿਸ ਅਤੇ ਸਰਕਾਰ ਦਾ ਵਿਸ਼ਵਾਸ ਬਹਾਲ ਰਹਿ ਸਕੇ ਸਾਨੂੰ ਦਿਓ ਇਜਾਜ਼ਤ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਧੰਨਵਾਦ ਸਤਿ ਸ਼੍ਰੀ ਅਕਾਲ ਨਮਸਕਾਰ